ਕਦੀ ਸਰਸੇ ਸਾਧ ਵਾਲੇ ਚੇਲੇ ਆ ਗਏ, ਕਦੀ ਐਂਡੀ ਵਾਲੇ ਆ ਗਏ, ਕਦੀ ਕੋਈ ਆ ਗਏ। ਉਹ ਜਿਨ੍ਹਾਂ ਨੇ ਪੜ੍ਹੇ ਲਿਖੇ ਨੇ, ਜਿਹੜਾ ਉੱਥੇ ਜਿਹਨੂੰ ਪਤਾ ਹੀ ਨਹੀਂ ਗਾ ਬੱਚਾ ਕੱਢਣਾ ਕਿੱਦਾਂ ਬਾਹਰ ਆ, ਉਹਨਾਂ ਛਿੱਕੂ ਕਰਨਾ। ਆ ਗੋਰਾ ਮੇਰਾ ਖਿਆਲ ਤਾਂ ਦਾ ਸਕਿੰਟਾਂ ਦੇ ਵਿੱਚ 80-80 ਫੁੱਟ ਮਿੱਟੀ ਧਰਤੀ ਚੋਂ ਕੱਢੀ ਜਾਣ ਦੇ, ਧਰਤੀ ਵਿੱਚ ਪਾਣੀ ਨਿਕਲ ਰਿਹਾ, ਤੁਸੀਂ ਵੇਖ ਲਓ। ਵੀਡੀਓ ਕੋਚ ਬੱਸਾਂ ਬਣਾ ਤੀਆਂ, ਵੱਡੇ ਵੱਡੇ ਮਹਿਲ ਛੱਤ ਲਏ ਆਪੇ ਇਹਨਾਂ, ਮਸ਼ੀਨਾਂ ਬਣਾ ਲਈਆਂ ਵੋਟਾਂ ਪਾਉਣ ਨੂੰ, ਦੁਰ ਫਿੜੇ ਮੂੰਹ। ਕਦੀ ਤਿੰਨ ਬੱਚੇ ਛੱਪੜ ਜਿੱਡੇ ਪੈਂਦੇ, ਕਦੀ ਬੱਚੇ ਬੱਸਾਂ ਥੱਲੇ ਆ ਜਾਂਦੇ, ਕੋਈ ਉੱਥੇ ਐਂਪਲ ਨੀ, ਕੋਈ ਉੱਥੇ ਸਾਧਨ ਨੀ। ਆਉਂਦੇ ਆ ਤੁਸੀਂ ਜਹਾਜ਼ਾਂ ਦੀਆਂ ਟਿਕਟਾਂ ਲੈ ਕੇ ਬਾਹਰਲੀਆਂ ਕੰਟਰੀ ਵਿੱਚ, ਖਬਰਦਾਰ ਜੇ ਕੋਈ ਬਾਹਰਲੀ ਕੰਟਰੀ ਵਿੱਚ ਕੋਈ ਲੀਡਰ ਵੜਿਆ, ਪੜ੍ਹਾ ਪੜ੍ਹਾ ਕੇ ਤੁਸੀਂ ਬੱਚੇ ਪੰਜ ਪੰਜ ਬੈਂਡ ਦਵਾ ਕੇ ਅੰਗਰੇਜ਼ੀ ਦੇ ਵਿੱਚ ਘੱਲੀ ਆਉਂਦੇ ਜੇ ਅਮਰੀਕਾ ਕਨੇਡਾ, ਉਹ ਅਮਰੀਕਾ ਕਨੇਡਾ ਪੜ੍ਹ ਨਹੀਂ ਆਉਂਦੇ, ਸਿਰਫ ਤਾਂ ਸਿਰਫ ਪੈਸਾ ਕਮਾਉਣ ਆਉਂਦੇ ਆ। ਹਾਂਜੀ ਸਤਿ ਸ਼੍ਰੀ ਅਕਾਲ ਦੋਸਤੋ, ਜਿੰਨੇ ਮੇਰੇ ਭਰਾ ਇਸ ਵੀਡੀਓ ਨੂੰ ਦੇਖਣ ਦੇ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿ ਪਤਾ ਲੱਗਾ ਜੋ ਸਵੇਰੇ ਕਿ ਫਤਿਹ ਸਿੰਘ ਇਸ ਦੁਨੀਆਂ 'ਤੇ ਨਹੀਂ ਰਿਹਾ। ਸੋ ਬੱਚਾ ਕਿਉਂ ਇਸ ਦੁਨੀਆਂ ਨੂੰ ਅਲਵਿਦਾ ਕਹਿ ਗਿਆ? ਫਤਿਹ ਸਿੰਘ ਦੁਨੀਆਂ ਤੋਂ ਨਹੀਂ ਗਿਆ, ਦੁਨੀਆਂ ਨੂੰ ਫਤਿਹ ਕਰਕੇ ਗਿਆ, ਇਸ ਕੰਟਰੀ ਦੇ ਵਿੱਚ ਕੁਛ ਨਹੀਂ ਗਾ। ਅੱਜ ਮੈਂ ਤੁਹਾਨੂੰ ਵੀਡੀਓ ਲਾਈਵ ਦਿਖਾਲਦਾ ਕਿ ਕੀ ਅਣਕਹਿਲੀਆਂ ਸੀ ਸਾਡੀਆਂ, ਕਿੱਦਾਂ ਬੱਚਾ ਪੂਰਾ ਹੋਇਆ, ਜੇ ਹੋ ਸਕਦਾ ਬੱਚਾ ਬਚ ਸਕਦਾ ਸੀਗਾ ਜੇ ਸਾਡੇ ਕੋਲ ਵੀ ਇੱਦਾਂ ਦੀਆਂ ਮਸ਼ੀਨਾਂ ਹੁੰਦੀਆਂ। ਸੋ ਤੁਸੀਂ ਦੇਖ ਸਕਦੇ ਆ, ਇੰਨਾ ਮਸ਼ੀਨਾਂ ਦੀ ਘਾਟ ਸੀਗੀ, ਇਹੋ ਜਿਹੀਆਂ ਮਸ਼ੀਨਾਂ ਚਾਹੀਦੀਆਂ ਸੀਗੀਆਂ। ਆ ਵੇਖ ਲਓ ਆਸਟ੍ਰੇਲੀਆ ਦੇ ਵਿੱਚ ਇੱਕ ਮਸ਼ੀਨ ਆ ਜਿਹੜੀ 70-80 ਫੁੱਟ ਦਾ ਟੋਇਆ ਵਰਮੇ ਨੇ ਪੁੱਟਣ ਡੀ ਆ। ਲੱਖ ਲਾਹਣਤਾਂ ਸਾਡਾ ਦੇਸ਼ ਬਣਾਉਣ ਵਾਲਿਆਂ ਦੇ, ਲੱਖ ਲਾਹਣਤ ਉਹੋ ਜਿਹੇ ਮੰਤਰੀਆਂ ਦੇ ਜਿਹਨਾਂ ਕੋਲ ਇਹੋ ਜਿਹੀਆਂ ਮਸ਼ੀਨਾਂ ਨਹੀਂ, ਇਹੋ ਜਿਹੇ ਸਿਸਟਮ ਨਹੀਂ ਬਣੇ। ਆ ਵੇਖ ਲਓ ਆ ਆਸਟ੍ਰੇਲੀਆ ਦਾ ਦੇਸ਼ ਆ, ਤੇ ਸਿਰਫ ਤਾਂ ਸਿਰਫ ਬੋਲ ਕੱਢਣ ਵਾਸਤੇ ਉਹਨਾਂ ਕਿੰਨੀ ਮਹਿੰਗੀ ਮਸ਼ੀਨ ਮੰਗਾਈ। ਆ ਗੋਰਾ ਮੇਰਾ ਖਿਆਲ ਤਾਂ ਦਾ ਸਕਿੰਟਾਂ ਦੇ ਵਿੱਚ 80-80 ਫੁੱਟ ਮਿੱਟੀ ਧਰਤੀ ਚੋਂ ਕੱਢੀ ਜਾਂਦੇ, ਧਰਤੀ ਵਿੱਚ ਪਾਣੀ ਨਿਕਲ ਰਿਹਾ, ਤੁਸੀਂ ਵੇਖ ਲਓ। ਫਿਰ ਕਹਿੰਦਾ ਲੋਕ ਬਾਹਰੋਂ ਰੌਲਾ ਪਾਉਂਦੇ ਆ, ਬਾਹਰੋਂ ਬਕਵਾਸਾਂ ਕਰਦੇ ਆ, ਰੌਲਾ ਪਾਵਾਂਗੇ? ਇਸ ਦੇਸ਼ ਵਿੱਚ ਸਭ ਕੁਝ ਹੈਗਾ, ਇਸ ਦੇਸ਼ ਵਿੱਚ ਉਹ ਮਸ਼ੀਨਾਂ ਬਣ ਚੁੱਕੀਆਂ ਜਿਹੜੀਆਂ ਕਦੀ ਅਸੀਂ ਵੇਖੀਆਂ ਨਹੀਂ। ਆਹ ਦੇਖੋ ਮਿੱਟੀ ਨੂੰ ਕਿੱਦਾਂ ਸੁਰੰਗ ਕਰਕੇ ਵਿੱਚੋਂ ਮਿੱਟੀ ਪੁੱਟ ਕੇ ਵਰਮੇ ਦੇ ਨਾਲ ਤੇ ਬਾਹਰ ਸੁੱਟ ਰਹੇ ਆ। ਕੀ ਗੱਲ, ਸਾਡੇ ਦੇਸ਼ ਵਿੱਚ ਮਸ਼ੀਨਾਂ ਨਹੀਂ ਬਣ ਸਕਦੀਆਂ? 300-300 ਕਰੋੜ ਦੀਆਂ ਮੂਰਤੀਆਂ ਬਣ ਗਈਆਂ, ਉਹ ਮੂਰਤੀਆਂ ਮੇਰੇ ਮੂੰਹੋਂ ਕਾਲਾ ਸੁਣਦੇ ਜੇ। ਆਹ ਵੇਖੋ ਜਿਹਦੀ ਜਾਗਦੀ ਮਿਸਾਲ ਆ, ਕਿੰਨੇ ਫੁੱਟ ਉੱਚਾ ਵਾ ਇਹ ਵਰਮਾ। ਫਿਰ ਕਹਿੰਦੇ ਇੰਡੀਆ ਵਾਲੇ ਰੌਲਾ ਪਾਉਂਦੇ ਆ, ਵੀਡੀਓ ਕੋਚ ਬੱਸਾਂ ਬਣਾ ਤੀਆਂ, ਵੱਡੇ ਵੱਡੇ ਮਹਿਲ ਛੱਤ ਲਏ ਆਪੇ ਇਹਨਾਂ, ਮਸ਼ੀਨਾਂ ਬਣਾ ਲਈਆਂ ਵੋਟਾਂ ਪਾਉਣ ਨੂੰ, ਦੁਰ ਫਿੜੇ ਮੂੰਹ। ਅੱਜ ਇੱਕ ਬੱਚਾ ਨਹੀਂ ਗਿਆ, ਅੱਜ ਉਹ ਬੱਚਾ ਇੱਕ ਦੱਸ ਗਿਆ ਕਿ ਕੀ ਅਣਕਹਿਲੀ ਆ ਸਾਡੇ ਦੇਸ਼ ਦੇ ਵਿੱਚ, ਕੀ ਹੋ ਰਿਹਾ ਸਾਡੇ ਦੇਸ਼ ਦੇ ਵਿੱਚ। ਉਹ ਮੂਰਤੀ ਬਣਾਉਣੀ ਜ਼ਰੂਰੀ ਸੀਗੀ? ਪੁਲ ਬਣਾਉਣੇ ਜ਼ਰੂਰੀ ਆ? ਬੱਚਿਆਂ ਵਾਸਤੇ ਤੁਸੀਂ ਕੀਤਾ ਕੀ ਆ? ਜੇ ਗੱਲ ਕਰੀਏ ਵੀਰੋ, ਪੰਜਾਬ ਵਿੱਚ ਇੱਕ ਨਹੀਂ, ਕਦੀ ਤਿੰਨ ਬੱਚੇ ਛੱਪੜ ਜਿੱਡੇ ਪੈਂਦੇ, ਕਦੀ ਬੱਚੇ ਬੱਸਾਂ ਥੱਲੇ ਆ ਜਾਂਦੇ, ਕੋਈ ਉੱਥੇ ਐਂਪਲ ਨਹੀਂ, ਕੋਈ ਉੱਥੇ ਸਾਧਨ ਨਹੀਂ। ਆਉਂਦੇ ਆ ਤੁਸੀਂ ਜਹਾਜ਼ਾਂ ਦੀਆਂ ਟਿਕਟਾਂ ਲੈ ਕੇ ਬਾਹਰਲੀਆਂ ਕੰਟਰੀ ਵਿੱਚ, ਖਬਰਦਾਰ ਜੇ ਕੋਈ ਬਾਹਰਲੀ ਕੰਟਰੀ ਵਿੱਚ ਕੋਈ ਲੀਡਰ ਵੜਿਆ, ਖਬਰਦਾਰ ਜੇ ਕਿਸੇ ਨੇ ਕੋਈ ਨਿਊਜ਼ ਛਾਪੀ ਕਿ ਅੱਜ ਇੰਡੀਆ ਨੇ ਆਹ ਤਰੱਕੀ ਕਰ ਲਈ। ਸਵਾਹ ਤੁਸੀਂ ਤਰੱਕੀ ਕੀਤੀ ਆ, ਹਲੇ ਵੀ ਸੈਮੀਆਂ ਘੋੜੀ ਨਾਲ ਵੱਟ ਕੇ ਖਾਂਦੇ ਆ। ਉਹ ਤੁਸੀਂ ਕੀਤਾ ਕੀ ਆ? ਨਾ ਕਿਸਾਨਾਂ ਵਾਸਤੇ ਕੋਈ ਚੰਗੀ ਚੀਜ਼ ਬਣਾਈ। ਕੀ ਗੱਲ, ਆ ਵੀ ਲੋਕ ਆ, ਆ ਵੀ ਦੁਨੀਆ ਵਾ, ਹੈ ਇਹਨਾਂ ਦੇ ਕਿਤੇ ਬੱਚਾ ਕੋਈ ਡਿੱਗ ਪਵੇ ਤੇ ਮੇਰਾ ਖਿਆਲ, ਮੈਂ ਸ਼ਰਤ ਨਾਲ ਕਹਿੰਦਾ ਕਿ ਬੱਚਾ 10 ਮਿੰਟਾਂ ਦੇ ਵਿੱਚ ਬਾਹਰ ਆ ਸਕਦਾ। ਉਹ ਲੱਖ ਲਾਹਣਤਾਂ ਤੁਹਾਡੇ, 5 ਦਿਨ ਬੱਚੇ ਦੀ ਜ਼ਿੰਦਗੀ ਨਾਲ ਤੁਸੀਂ ਸਿਆਸਤਾਂ ਕੀਤੀਆਂ। ਕਦੀ ਸਰਸੇ ਸਾਧ ਵਾਲੇ ਚੇਲੇ ਆ ਗਏ, ਕਦੀ ਐਂਡੀ ਵਾਲੇ ਆ ਗਏ, ਕਦੀ ਕੋਈ ਆ ਗਏ। ਉਹ ਜਿਨ੍ਹਾਂ ਨੇ ਪੜ੍ਹੇ ਲਿਖੇ ਨੇ, ਜਿਹੜਾ ਉੱਥੇ ਜਿਹਨੂੰ ਪਤਾ ਹੀ ਨਹੀਂ ਗਾ ਬੱਚਾ ਕੱਢਣਾ ਕਿੱਦਾਂ ਬਾਹਰ ਆ, ਉਹਨਾਂ ਛਿੱਕੂ ਕਰਨਾ, ਦੁੱਖ ਲੱਗਦਾ। ਗੱਲ ਕਰੀਏ ਜਪਾਨ ਦੀ, ਏਸ਼ੀਆ ਦੀ ਉਹ ਦੇਸ਼ ਆ ਜਿਹਨੇ ਸਭ ਤੋਂ ਵੱਧ ਤਰੱਕੀ ਕੀਤੀ। ਮੈਂ ਕੱਲ੍ਹ ਵੀ ਗੱਲ ਕੀਤੀ ਸੀਗੀ, ਉਸ ਦੇਸ਼ ਵਿੱਚ ਇੰਨੀ ਕੁ ਟੈਕਨੋਲੋਜੀ ਆ ਕਿ ਲੋਕਾਂ ਨੇ ਇਹੋ ਜਿਹੇ ਘਰ ਬਣਾ ਲਏ, ਭਾਵੇਂ ਭੂਚਾਲ ਆਵੇ, ਭਾਵੇਂ ਤੂਫਾਨ ਆਵੇ, ਘਰ ਕਦੀ ਡਿੱਗੂਗਾ ਨਹੀਂ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਪ੍ਰੈਕਟੀਕਲ ਤਰੀਕੇ ਨਾਲ ਦਿਖਾ ਰਿਹਾ। ਆਹ ਜੇ ਬੋਰ ਮਸ਼ੀਨ, ਆਹ ਮਸ਼ੀਨ ਚਾਹੀਦੀ ਸਾਡੇ ਪੰਜਾਬ ਦੇ ਵਿੱਚ, ਸਾਡੇ ਇੰਡੀਆ ਦੇ ਵਿੱਚ। ਉਹ ਰੋਂਦੇ ਆ, ਉਹ ਦੱਸਦੇ ਆ ਟੀਵੀਆਂ ਦੇ ਉੱਤੇ ਗਾਂ ਦਾ ਮੂਤ ਵੀ ਉਹ 36 ਬਿਮਾਰੀਆਂ ਜਾਂਦੀਆਂ। ਉਹ ਬਿਮਾਰੀ ਦੇ ਕਰੋ ਤੁਸੀਂ, ਤੇ ਪਾਣੀ ਵੀ ਖਤਮ ਕਰ ਲਏ, ਰੁੱਖ ਵੀ ਖਤਮ ਕਰ ਲਏ। ਉਹ ਤੁਸੀਂ ਜਿੱਦਾਂ ਕਿ ਸਾਡੇ ਇਸ ਪੰਜਾਬ ਨੂੰ ਲਾਈ ਆਉਂਦੇ ਆ ਝੋਨਾ, ਝੋਨਾ ਤੁਹਾਡਾ ਮਿੱਟੀ ਦਾ ਭਾਅ ਵੇਖ ਰਿਹਾ, ਕੋਈ ਤੁਹਾਡੀ ਚੀਜ਼ ਨਹੀਂ ਸਹੀ, ਨਾ ਤੁਹਾਡੇ ਕੋਈ ਇਹੋ ਜਿਹੇ ਜੰਤਰ ਬਣੇ ਆ ਕਿ ਕਦੇ ਤੂਫਾਨ ਨੂੰ ਰੋਕ ਸਕੋ, ਭੂਚਾਲ ਨੂੰ ਰੋਕ ਸਕੋ। ਇੱਥੇ ਬੰਦਾ ਰੱਬ ਦੀ ਮਿਹਰ ਦੇ ਨਾਲ ਹੀ ਜ਼ਿੰਦਗੀ ਕੱਟਣ ਡਿਆ। ਆ ਫਿਰ ਇੱਕ ਵਾਰੀ ਵੇਖ ਲਓ, ਦੁਨੀਆ ਵਾਲਾ ਫਿਰ ਕਹਿੰਦੇ ਨਾ ਬਾਹਰ ਬੈਠੇ ਰੌਲਾ ਪਾਉਂਦੇ, ਜੇ ਸਾਡੀਆਂ ਗੱਲਾਂ ਦੇ ਵਿੱਚ ਨਾ ਆਓ, ਪਿੱਟਾਂਗੇ, ਰੋਵਾਂਗੇ ਤੁਹਾਡੀ ਜਾਨ ਨੂੰ।
ਉਹ ਜਦੋਂ ਅੱਗਾਂ ਲੱਗਦੀਆਂ ਕਿਸਾਨਾਂ ਦੀ ਕਣਕ ਨੂੰ ਬਾਲਟੀਆਂ ਦੇ ਨਾਲ ਤੁਸੀਂ ਅੱਗਾਂ ਬੁਝਾਉਂਦੇ ਜੇ, ਉਹ ਥੋੜਾ ਜਿਹਾ ਹੋਸ਼ ਕਰਕੇ ਵੇਖੋ। ਸਰਕਾਰ ਤੁਹਾਡੀਆਂ ਵੋਟਾਂ ਨਾਲ ਬਣਦੀ ਆ, ਵੋਟਾਂ ਨਾਲ ਬਣਦੀ, ਤੁਹਾਡੇ ਹੱਕ ਆ, ਹੱਕ ਤੁਸੀਂ ਲੈਂਦੇ ਕਿਉਂ ਨੀ? ਆਹੋ ਤੁਹਾਨੂੰ ਸੁਣਾਉਣਾ ਗੱਲ ਇੱਧਰ ਦੀ। ਫਿਰ ਇੱਥੇ ਬੱਚਾ ਜੰਮਦਾ ਬਾਹਰਲੀ ਕੰਟਰੀ ਦੇ ਵਿੱਚ, ਤੇ ਬੱਚੇ ਨੂੰ ਸਰਕਾਰ 350 ਦਿੰਦੀ ਆ ਕਿ ਤੁਸੀਂ ਆਪਣੇ ਬੱਚੇ ਪਾਲੋ, ਪੜ੍ਹਾਓ, ਲਿਖਾਓ। ਹੈਂ? ਉਹ ਰੋਣ ਦਾ ਫਤਿਹ ਸਿੰਘ ਤੇ ਉਹ ਬੱਚਾ 5 ਦਿਨ ਜ਼ਿੰਦਗੀ ਮੌਤ ਦੀ ਲੜਾਈ ਲੜਦਾ ਰਿਹਾ। ਨਾ ਕੋਈ ਉੱਥੇ ਮੰਤਰੀ, ਨਾ ਕੋਈ ਸ਼ੰਤਰੀ, ਕੋਈ ਨਹੀਂ ਪਹੁੰਚਿਆ। ਆਵਾ ਸਾਡਾ ਦੇਸ਼, ਉਹ ਸਾਡਾ ਬੱਚਾ ਗਿਆ। ਉਹ ਗਾਂ ਵੀ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਕੁਛ ਨਹੀਂ ਕਰਨਾ। ਛੱਪੜਾਂ ਦੇ ਪਾਣੀ ਉੱਦਾਂ ਭਰੇ ਪਏ ਆ, ਬੱਚੇ ਸੜਕਾਂ ਦੇ ਐਕਸੀਡੈਂਟ। ਇਸ ਦੇਸ਼ ਵਿੱਚ ਵੀ ਕੁਝ ਨਹੀਂ ਹੋ ਸਕਦਾ। ਵੇਖੋ ਜਾ ਕੇ ਅਮਰੀਕਾ, ਕਨੇਡਾ, ਇੰਗਲੈਂਡ ਵਾਲੀਆਂ ਕੰਟਰੀਆਂ ਨੂੰ, ਉਹ ਤੁਸੀਂ ਉਹ ਕੀ ਵੇਖਣੀ ਆ। ਚੀਨਾ ਕੰਟਰੀ ਜਾ ਕੇ ਵੇਖ ਲਓ, ਸਭ ਤੋਂ ਬਾਅਦ ਇਹ ਦੇਸ਼ ਆਜ਼ਾਦ ਹੋਇਆ ਤੇ ਸਭ ਤੋਂ ਵੱਧ ਨਾ ਤਰੱਕੀ ਕੀਤੀ ਆ। ਗੱਲ ਕਰੀਏ ਚੀਨਾ ਦੀ, ਏਦਾਂ ਹੀ ਉਹ ਬੱਚਾ ਡਿੱਗਾ ਸੀ ਬੋਰ ਦੇ ਵਿੱਚ ਤੇ ਅਗਲੇ ਪੁੱਟ ਕੇ ਕੱਢ ਲਿਆ ਸੀਗਾ। ਤੇ ਬਹੁਤ ਵਧੀਆ ਸਿਸਟਮ ਬਾਹਰਲੀਆਂ ਕੰਟਰੀ ਦੇ, ਉਹ ਕਿੰਨੀ ਕੁ ਮਹਿੰਗੀ ਮਸ਼ੀਨ ਆਊਗੀ। ਇਹੋ ਜਿਹੇ ਯੰਤਰ ਸਾਡੇ ਕੋਲ ਕਿਉਂ ਨੀ ਬਣਦੇ? ਪੜ੍ਹਾ ਕੇ ਤੁਸੀਂ ਬੱਚੇ 5-5 ਬੈਂਡ ਦਵਾ ਕੇ ਅੰਗਰੇਜ਼ੀ ਦੇ ਵਿੱਚ ਘੱਲੀ ਆਉਂਦੇ ਜੇ ਅਮਰੀਕਾ, ਕਨੇਡਾ। ਉਹ ਅਮਰੀਕਾ ਕਨੇਡਾ ਪੜ੍ਹ ਨਹੀਂ ਆਉਂਦੇ, ਸਿਰਫ ਤੇ ਸਿਰਫ ਪੈਸਾ ਕਮਾਉਣ ਆਉਂਦੇ ਆ। ਬੱਚਿਆਂ ਕੋਲ ਦਿਮਾਗ ਵਾਧੂ ਸਾਡਿਆਂ ਕੋਲ, ਪਰ ਸਰਕਾਰਾਂ ਕੁਛ ਨੀ ਕਰਦੀਆਂ। ਆਹ ਵੇਖ ਲਓ, ਆਸਟ੍ਰੇਲੀਆ ਦੇਸ਼ ਆ, ਯੂਰਪ ਦਾ ਦੇਸ਼ ਆ। ਇੱਥੇ ਇੱਕ ਘਰ ਬਣ ਰਿਹਾ, ਸੁਬਹਾ ਮੈਂ ਸੈਰ ਕਰਨ ਵਾਸਤੇ ਜਾ ਰਿਹਾ ਸੀਗਾ ਤੇ ਮਨ ਵਿੱਚ ਇੰਨਾ ਰੋਣ ਆਇਆ ਕਿ ਬੱਚੇ ਦੀ ਉਹ ਡੈੱਡ ਬੋਡੀ ਵੇਖ ਕੇ। 5 ਦਿਨ ਸਿਆਸਤ ਹੋਈ ਉਹ ਬੱਚੇ ਦੇ ਨਾਲ, ਕੋਈ ਮੰਤਰੀ ਸ਼ੰਤਰੀ ਨਹੀਂ ਪਹੁੰਚਿਆ। ਇਹ ਕਲਾਕਾਰਾਂ ਨੂੰ ਮੌਤ ਪੈ ਜਾਏ, ਕਿਸੇ ਨੇ ਬੋਲਿਆ ਨਹੀਂ ਕਿ ਕਿਸੇ ਨੇ ਸੱਚੇ ਦਿਲੋਂ ਉਹਦੀ ਅਰਦਾਸ ਨਹੀਂ ਕੀਤੀ। ਕੱਲ ਸਾਰਾ ਦਿਨ ਗੁਰਦੁਆਰੇ ਵਿੱਚ ਇਹੋ ਚਰਚਾ ਚੱਲਦੀਆਂ ਰਹੀਆਂ ਕਿ ਜਦੋਂ ਬੱਚਾ ਟੋਏ ਤੋਂ ਬਾਹਰ ਆਇਆ ਸੀ ਖੰਡਪੁਰ ਸਾਹਿਬ ਕਰਾਉਣਾ, ਪਰ ਉਹ ਬੱਚਾ ਜ਼ਿੰਦਗੀ ਦੀ ਜੰਗ ਹਾਰਿਆ ਨਹੀਂ, ਜ਼ਿੰਦਗੀ ਨੂੰ ਫਤਿਹ ਕਰਕੇ ਗਿਆ। ਮੈਂ ਫਿਰ ਇੱਕ ਵਾਰੀ ਗੱਲ ਕਰਾਂਗਾ ਕਿ ਇਹੋ ਜਿਹੀਆਂ ਮਸ਼ੀਨਾਂ ਖਰੀਦ ਲਓ। ਜੇ ਬਾਹਰ ਆਏ ਨਾ ਮੰਤਰੀ ਸ਼ੰਤਰੀ, ਉਹਨਾਂ ਛਿੱਤਰਾਂ ਦੇ ਗੱਲ 'ਚ ਹਾਰ ਪਾਵਾਂਗੇ, ਚੱਪਲਾਂ ਮਾਰਾਂਗੇ। ਬਣਾਇਆ ਤੁਸੀਂ ਦੇਸ਼ ਦਾ ਕੀ ਆ? ਮਹਿੰਗੀਆਂ ਮਹਿੰਗੀਆਂ ਟਿਕਟਾਂ ਲੈ ਕੇ ਚੜ੍ਹ ਆਉਂਦੇ ਤੁਸੀਂ ਬਾਹਰਲੀਆਂ ਕੰਟਰੀਆਂ 'ਚ। ਪਤਾ ਲੱਗਾ ਕਿ ਉੱਦਾਂ ਸਾਡਾ ਦੇਸ਼ ਅਮੀਰਾਂ ਵਿੱਚ ਗਿਣਿਆ ਜਾਂਦਾ ਵਾ। ਮੈਂ ਕਹਿੰਦਾ ਇਹ ਭੇਡੂ ਲੋਕ ਆ, ਭੇਡੂ। ਜਿੱਧਰ ਨੂੰ ਇੱਕ ਤੁਰਦਾ ਉੱਧਰ ਨੂੰ ਸਾਰੇ ਤੁਰਦੇ ਆ। ਮਾਫ਼ ਕਰਨਾ, ਮੈਂ ਜੋ ਵੀ ਗੱਲ ਕੀਤੀ ਆ, ਜੋ ਵੀ ਗੱਲ ਕੀਤੀ